सुपुत्र बच्चों में खुशी की ताली परमार कर रहा है। देखो दुनिया कई किस्म दिया सुखना सुखदे ने, कोई गुरु महाराज के दरबार कड़ा प्रसाद की सुखना सुखदा है, कोई फुला दे सेहरिया की सुखना सुखदा है, अनेकों किस्म दिया लोग सुखना सुखदे ने। देखो मैं ये सुखना कैसी अजीब है और सानू तो इस गल की बड़ी खुशी है। उन्होंने आखिया मैं ढाकी दरबार करवावगा और बड़े सियाने जठे सद के ज्ञानी मोहन सिंह जी ख्याली साहब, ज्ञानी सुरजीत ज्ञान सिंह जी सुरजीत साहब, ज्ञानी बहादुर सिंह जी रावत साहब, सारे जथियों की हाजरियां भरिया हैं और उस काका गुरप्रीत सिंह के जन्म की खुशी मनाई है। पुत्र जग ते बड़ा मीठा मेवा है, जब निका जो बच्चा वे खेलता है मापियों की दुनिया जी मस जाती है। छेवें पातशाह श्री गुरु हरगोबिंद साहिब जी महाराज जिन्होंने पंच शहर जागे एक मुसलमान फकीर सवाल डाला, उन्होंने देख के सवाल कर लगा, पूछा लगा, कह लगा गुरु महाराज गुरु हरगोबिंद साहिब जी ने शाह डाले ने सवाल किया, कहता हिंदू क्या और पीर क्या, दौलत क्या और फकीर क्या, नाले हिंदू नाले पीर नाले फकीर नाले लाखन पति, तीसरा सवाल किया स्त्री क्या और त्याग क्या, नाले त्यागी नाले पेन पत्नी। गुरु महाराज मुस्कराए, कह लगे शाह दौला अजय जिंदगी दे राग नहीं खोले और ईमान है, स्त्री बंदे का अखलाक है ईमान है और जो सच पूछो तो शराहों का सर्टिफिकेट है। दौलत गुजरान है और बेटा इंसान है, फकीर हिंदू है ना मुसलमान, फकीर की जात ही है। तो पुत्र जग विच निशान है, मिठा मेवा है। एक शायर कहता पुत्तां वाले हो जग ते पुत्र मेवा और हुंदे मापियां दी जिन जान पुत्र जिउंदे जान सहारा नि जिंदगी दा खानदान दे पिछो निशान पुत्र। पुत्र परां च उड़दी फिरे दुनिया बार बुत ते विच प्राण पुत्र, पर कदे पुत्रों बिना लछोण मापे हुंदे मापियां दी आन शान पुत्र। एक हुंदा पुत्र एक हुंदा सुपुत्र एक हुंदा प्रपुत्र। जेहड़ा पुत्र है उह जिन्नी क प्यो दी शान है कम से कम उहनी शान बनाई रखे, उहनूं कहिंदे ने पुत्र। ते जेड़ा प्यो नौ ही शान बता दे, जे प्यो ने दो मुरबे बनाए ने तो पांच मुरबे बनावे, उन्हों कहने ने सपुत्र। हर बंदा अरदासा करता है हे वाहेगुरु मैनू सपुत्र बख्श, ते तीजे नंबर ते पई कपुत्र भी होंदे ने। कपुत्र तो होंदा ना, कपुत्र कहिंदे ने जेड़ा बापू ने वाहेगुरु बना दे, उन्हों कपुत्र कहिंदे ने। ओह अगली की खानदान की शान गा गए ना इंडिया की बोली है, मामे भी अंकल चाचे भी अंकल ताए भी अंकल फुफर भी अंकल मसाइकल भी अंकल, पता नहीं लगता है की है। कोई किसी ने चाचा कहता है, कोई ताया कहता है, कोई फुफ्फड़ कहता है, कोई मासड़ कहता है, पता लग जाता है कि बोली की है, रिश्ता की।
की है, तो मेरा भी एक बड़ी शुभकामना है। गुरु महाराज ने कृपा की है, इन अपने ढाई मित्र सदे ने, क्योंकि खुद कलाकार ने रागी ने, और इन्हें हुक्म भी मोड़ नहीं सकता, तो सारे जठे हम आके आए हैं, सारे जठे ने हाजरी भर ली है। सब तो लास्ट टाइम है तो इस दरबार के जठे का। मैं एक सुपुत्र की गल कर लगा, माझे ने विच पिंड पढ़ाने विच एक मां ने लाल चढ़िया, उसने कौम का नाम रोशन किया। मैं वो भी वार के थोड़े मिनटों में तुम्हारे सामने पेश कर लगा। 18वीं सदी का एक बड़ा प्रसिद्ध साका है, पिछे एक लड़ाई लगी सी ना इराक में। इराक के गुआंढ एक मुल्क है ईरान। ईरान विच भेजा चाल वाले काजरी का मुंडा डाकू आना लग गया, और एडा वड्डा डाकू बन गया कि ईरान के तख्त उत्ते उसने कब्जा कर लिया। ईरान तो बाद अफगानिस्तान को फतेह किया, फिर उन्हें हिंदुस्तान पर चढ़ाई कर ली, उसका नाम सी नादर। इतिहासकार लिखते हैं कि 19 नवंबर 1738 ईस्वी नादर ने पेशावर पर कब्जा कर लिया, 12 दिसंबर वो हिंदुस्तान पर चढ़िया, 8 जनवरी 1739 वजीराबाद के पट्टन तो दरिया चनाब लंघिया, जिन्होंने लोग आस्था का दरिया कहते हैं। नादर सीधा लाहौर में आया, लाहौर के उस वे गवर्नर सी खान बहादुर सी दरिया था, उन्हें दिल्ली के बादशाह की चिट्ठी लिखी, उनके छेती मदद भेजो नादर चढ़ के आ गया। दिल्ली का बादशाह सी उस वे मोहम्मद शाह रंगीला, उसका नाम ही रंगीला सी, है भी रंगीला सी, शराब बड़ी पीता सी, अफीम बड़ी खाता सी, वेमा का शौकीन सी, और सही मायने अंतराज करने के काबिल सी, पर अजकल ना भी महूलियत नहीं सी, जब सरकार चंगा काम ना करे मदद दे। उदो डिक्टेटरशिप सी, इंपीरियलिज्म सी, उन्हें 29 साल राज किया हिंदुस्तान का। लाहौर के गवर्नर का रुका लिया, दारू के प्यारे झोंके पाड़ के सुन देता है, कई के नशे च लंघ है। जब होश आई फिर सुखना जरनैल ने हुक्म दिता, जरनैल उसे इन चुस्त निकले, उन्हें जो दिल्ली में चढ़ाई की, 2 हफ्तों करनाल तक आए, करनाल अगे बढ़ते उन्होंने लोड़ ही ना समझी, उसे ही मोर्चे ला लै। नादर ने 9 जनवरी लाहौर से हमला किया, 10 जनवरी पंजाब की राजधानी लाहौर से कब्जा कर लिया, उन्हें 20 लाख रुपया शाही खजाने से लुटिया, लोगों के टैक्स लाए गए, 16 दिन नादर लाहौर तिरिया, फिर उन्हें दिल्ली की तैयारी की थी। इतिहासकार लिखते ने कि 26 जनवरी लाहौर तुरिया, 5 फरवरी सरहंद पुजा, 6 फरवरी राजपुरे, 7 अंबाड़े थानेश्वर विच भी हुंदा होया, 13 फरवरी मंगलवार वाले दिन करनाल के मैदान में मोहम्मद शाह गिले की फौज नाल जंग है, बड़ा गै गज जंग होया करनाल के मैदान में, 2500 ईरानी मारे गए, इस तो 7 गुना ज्यादा हिंदुस्तानी मरे। 24 फरवरी हिंदुस्तान का बादशाह मोहम्मद शाह गिला कैदी बना लिया गया। 1 मार्च नादर करनाल तो तुरिया, 9 मार्च दिल्ली का आ गया, उन्हें जांदियां कतलेआम का हुक्म दे दिता, 40 मील चौहान पासियों को लुट मार के दिल्ली तबाह कर दी गई। 58 दिन नादर दिल्ली के राज महिला तुरिया, 1 महीना और 28 दिन जो कुछ उन्हें दिल्ली में लुटिया है, उसकी गिनती बड़ी मुख्तलिफ है। विद्वान लिखते ने 45 करोड़ रुपया नकद, उदो चांदी के रुपए होंगे सी, और 100 रुपए का 1.25 भार बन जाता सी, अंदाजा ला लो किन्ने नकदे नकदे होंगे। 70 करोड़ रुपए का सोना और चांदी, 1000 हाथी, 7000 घोड़े, 10000 ऊंट, 1000 फूल लटकियां, 1000 फूल लटके बन गए, 200 बुत काले, 200 सुनियारे, 200 पढ़े लिखे आलम फाजल मुंशी बैंकों का हिसाब करने वास्ते, ते जाना जाना 160 खुजरे भी बन के लै गया, कहता मैं तो बेईमानी सेवा करया करने।
ਇੰਨਾ ਕੁਝ ਲੈ ਕੇ ਤੇ ਨਾਤੇ ਦਿਨਾਂ ਮੁੜਿਆ ਜੋ ਚੀਜ਼ਾਂ ਬੜੀਆਂ ਕੀਮਤੀ ਉਸਨੇ ਲੁੱਟੀਆਂ ਇੱਕ ਤਖਤੇ ਤਾਊਸ ਦੂਜਾ ਕੋਈ ਨਹੀਂ ਹੀਰਾ ਇਹ ਤਖਤ ਤੇ ਬਾਦਸ਼ਾਹ ਸ਼ਾਹ ਜਹਾਂ ਨੇ ਆਗਰੇ ਬਣਵਾਇਆ ਸੀ ਨੌ ਸਾਲ ਅੰਜੀਰ ਦੇ ਬਣਾਉਂਦੇ ਰਹੇ ਇਹਦੇ ਉੱਤੇ ਕਰੋੜਾਂ ਰੁਪਏ ਲੱਗੇ ਇਹ ਤਖਤ ਵੀ ਨਾਕਰ ਨੇ ਲੁੱਟ ਲਿਆ ਕੋਈ ਨੂਰ ਹੀਰਾ ਬੜਾ ਕੀਮਤੀ ਹੀਰਾ ਸੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਮਹਾਰਾਜਾ ਦਲੀਪ ਸਿੰਘ ਨੇ ਮਰਕਾ ਵਿਕਟੋਰੀਆ ਦੇ ਭੇਟ ਕੀਤਾ ਅੱਜ ਕੱਲ੍ਹ ਇੰਗਲੈਂਡ ਦੀ ਰੌਣਕ ਵਧਾ ਰਿਹਾ ਉਹਦੇ ਤਿੰਨ ਟੁਕੜੇ ਅੰਗਰੇਜ਼ਾਂ ਨੇ ਕਰ ਦਿੱਤੇ ਹੁਣ ਭਾਵੇਂ ਉਹ ਉਨੀ ਚਮਕ ਦਮਕ ਨਹੀਂ ਰਹੀ ਨਾ ਤਾਂ ਉਹਦੀ ਲਾਈਫ ਵਿੱਚ ਕੁਰਾਨ ਪੜ੍ਹਿਆ ਕਰਦਾ ਸੀ ਸਭ ਕੁਝ ਲੁੱਟ ਕੇ ਨਾਦਰ ਦਿਲੋਂ ਮੁੜਿਆ 5 ਮਈ 1739 ਨੂੰ ਨਾਦਰ ਦਿਲੋਂ ਮੁੜਿਆ ਤੇ ਫਿਰ ਇੱਧਰ ਖਾਲਸੇ ਨੇ ਵੀ ਆਮ ਦਰਸ਼ਨ ਦਿੱਤੇ ਸਰਦਾਰ ਜੱਸਾ ਸਿੰਘ ਨੇ ਨਾਮ ਜੋ ਤਲਵਾਰ ਕੱਢੀ ਉਹਨੇ ਕਿਹਾ ਜੋ ਜੋ ਨਾਦਰ ਕਰੋ ਤਰੀ ਡੱਬੇ ਲੈ ਕੇ ਆ ਰਿਹਾ ਹੈ ਉੱਠੋ ਨਾ ਕਰੋ ਤੇ ਹਿਸਾਬ ਨਾ ਲਓ ਦਿੱਲੀ ਨੇ ਕੰਨਾਂ ਦੇ ਸਿੰਘ ਮਗਰ ਲੱਗਾ ਰਾਤ ਤੋਂ ਰਾਤ ਹਲਾ ਕਰਨਾ ਲੁੱਟ ਮਾਰ ਕੇ ਪਹਾੜਾਂ ਚ ਜਾ ਲੁਕਣਾ ਗੱਲ ਮੁੱਕੀ ਈਰਾਨ ਅਫਗਾਨਿਸਤਾਨ ਹਿੰਦੁਸਤਾਨ ਨੂੰ ਲੁੱਟ ਲੈਣ ਵਾਲਾ ਨਾਦਰ ਮੁੱਠੀ ਭਰ ਸਿੰਘਾਂ ਹੱਥੋਂ ਘਬਰਾ ਉੱਠਿਆ ਉਹਨੇ ਲਾਹੌਰ ਜਾ ਕੇ ਖਾਨ ਬਹਾਦਰ ਜ਼ਕਰੀਆ ਖਾਨ ਕੇ ਇੱਕ ਸਵਾਲ ਕੀਤਾ ਕਹਿੰਦਾ ਜ਼ਕਰੀਆ ਖਾਨ ਬਹੁਤ ਕਾਹਦੀ ਕੌਮ ਨੇ ਜਿਹਨੇ ਮੈਨੂੰ ਲੁੱਟਿਆ ਇਹ ਰਹਿੰਦੇ ਕਿੱਥੇ ਨੇ ਇਹ ਖਾਂਦੇ ਪੀਂਦੇ ਕੀ ਨੇ ਇਹਨਾਂ ਦੀ ਤਹਿਜ਼ੀਬ ਕੀ ਹੈ ਇਹਨਾਂ ਦਾ ਲੀਡਰ ਕੌਣ ਹੈ ਮੈਂ ਕੰਮ ਦਾ ਮੈਂ ਨਿਸ਼ਾਨ ਲੈ ਕੇ ਆਇਆ ਸੁਣ ਕੇ ਦਾ ਹਰ ਸੂਬੇਦਾਰ ਹੱਸ ਪਿਆ ਕਹਿੰਦਾ ਜੇ ਤੂੰ ਬਾਦਸ਼ਾਹ ਕੁਝ ਨਾ ਪੁੱਛ ਇਸ ਕੌਮ ਨੂੰ ਲੋਕੀ ਕਹਿੰਦੇ ਨੇ ਖਾਲਸਾ ਇਹਨਾਂ ਦਾ ਵੱਡਾ ਪੀਰ ਹੋਇਆ ਸ੍ਰੀ ਗੁਰੂ ਨਾਨਕ ਦੇਵ ਇਹਨਾਂ ਦੇ ਪੰਜਵੇਂ ਪੀਰ ਨੂੰ 30 ਮਈ 1606 ਈਸਵੀ ਨੂੰ ਬਾਦਸ਼ਾਹ ਜਾਂ ਵੀ ਇਹਨੇ ਲਾਹੌਰ ਸ਼ਹੀਦ ਕੀਤਾ ਇਹਨਾਂ ਦੇ ਨੌਵੇਂ ਪੀਰ ਨੂੰ 11 ਨਵੰਬਰ 1673 ਈਸਵੀ ਨੂੰ ਔਰੰਗਜ਼ੇਬ ਬਾਦਸ਼ਾਹ ਨੇ ਦਿੱਲੀ ਕਤਲ ਕੀਤਾ ਇਹਨਾਂ ਦੇ 10ਵੇਂ ਪੀਰ ਦੇ ਵੱਡੇ ਬੱਚੇ ਚਮਕੌਰ ਮਾਰੇ ਗਏ ਛੋਟੇ ਬੱਚੇ ਸਰਹੰਦ ਵਿੱਚ ਕਤਲ ਕੀਤੇ ਗਏ ਇਹਨਾਂ ਦਾ ਇੱਕ ਵੱਡਾ ਲੀਡਰ ਬੰਦਾ ਸਿੰਘ ਬਹਾਦਰ 19 ਜੂਨ 1716 ਈਸਵੀ ਨੂੰ ਬਾਦਸ਼ਾਹ ਫਰਸ਼ੀਅਰ ਨੇ ਦਿੱਲੀ ਵਿੱਚ ਕਤਲ ਕੀਤਾ ਇਹਨਾਂ ਨੂੰ ਚਰਖੀਆਂ ਉੱਤੇ ਚਾੜਿਆ ਇਹਨਾਂ ਦੇ ਬੰਦ ਬੰਦ ਕੱਟੇ ਨੇ ਇਹ ਧੀ ਫੈਲੇ ਨੇ ਫਿਰ ਵੀ ਕਹਿੰਦੇ ਨੇ ਰਾਜ ਕਰੇਗਾ ਖਾਲਸਾ ਕਹਿੰਦੇ ਉਹ ਨਹੀਂ ਕਿੱਥੇ ਕਹਿੰਦੇ ਰਹਿੰਦੇ ਨੇ ਜੰਗਲਾਂ ਜਾਣਾ ਉਹਨੇ ਪੁੱਛਿਆ ਖਾਂਦੇ ਵੀ ਨੇ ਬਸ ਕਹਿੰਦੇ ਦਰਖਤਾਂ ਦੇ ਪੱਤੇ ਸਰਦਾਂ ਮੂਲੀਆਂ ਦਾਦਰਾਂ ਖਾ ਕੇ ਟਿਕਾਣੇ ਛੱਡੀ ਜਾਂਦੇ ਨੇ ਉਹ ਕਹਿੰਦਾ ਵੀ ਇਹਨਾਂ ਦਾ ਸੁਭਾਅ ਕਿਉਂ ਜਿਹਾ ਲਾਹੌਰ ਦਾ ਸੂਬੇਦਾਰ ਕਹਿਣ ਲੱਗਾ ਹੰਕਾਰੀ ਇੰਨੇ ਨੇ ਆਪਣੇ ਆਪ ਨੂੰ ਕਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਦਾ ਖਾਲਸਾ ਤੇ ਲੋਕਾਂ ਨੂੰ ਕਹਿੰਦੇ ਨੇ ਸਭ ਕੱਚੇ ਕਿੱਲੇ ਦੰਦੂ ਹਜ਼ੂਰ 84 ਦਾ ਮਾਲ ਇਕੱਠਾ ਕੀਤਾ ਨਾਦਰ ਸੁਣ ਕੇ ਹੱਸ ਪਿਆ ਕਹਿੰਦਾ ਵੀ ਜੇ ਇਹ ਕੌਮ ਠੀਕ ਹੋ ਗਈ ਹੈ ਤਾਂ ਫਿਰ ਕਿਸੇ ਦਿਨ ਪੰਜਾਬ ਦਾ ਰਾਜ ਕਰੇਗੀ ਨਾਦਰ ਇਹੀ ਗੱਲ ਕਹਿ ਕੇ ਤੁਰ ਗਿਆ ਆਪਣੀ ਵਿਲਾਇਤ ਨੂੰ ਸੁਣ ਕੇ ਲਾਹੌਰ ਦੇ ਸੂਬੇ ਨੂੰ ਲੱਗ ਗਈ ਅੱਗ ਉਹਨੇ ਐਲਾਨ ਕੀਤਾ ਜਿਹੜਾ ਸਿੱਖਾਂ ਦੀ ਦਸ ਪਾਵੇ ਉਹਨੂੰ 50 ਰੁਪਏ ਇਨਾਮ ਜਿਹੜਾ ਸਿੱਖ ਨੂੰ ਮਾਰ ਕੇ ਜਾਵੇ ਉਹਨੂੰ 50 ਜਿਹੜਾ ਸਿੱਖ ਦੀ ਦਸ ਪਾਵੇ ਨੂੰ 25 ਰੁਪਏ ਇਨਾਮ ਜਿਹੜਾ ਸਿੱਖ ਨੂੰ ਮਾਰ ਕੇ ਜਾਵੇ ਉਹਨੂੰ 50 ਰੁਪਏ ਇਨਾਮ ਜਿਹੜਾ ਸਿੱਖ ਨੂੰ ਦੇਉਂਦਾ ਫੜਲੇ ਉਹਨੂੰ 80 ਰੁਪਏ ਇਨਾਮ ਜਿਹੜਾ ਸਿੱਖ ਦਾ ਘਰ ਮੁਕਵੇ ਉਹਨੂੰ ਲੁੱਟ ਮਾਰ ਜਿਹੜਾ ਕਤਲ ਕਰ ਦੇਵੇ ਉਹਨੂੰ ਖੂਨ ਮਾਰ ਤੇ ਜਿਹੜਾ ਪਤਾ ਹੁੰਦਿਆਂ ਵੀ ਨਾ ਖਬਰ ਦੇਵੇ ਉਹਨੂੰ ਸਜ਼ਾਏ ਮੌਤ ਪੰਜਾਬ ਦਾ ਪਤਾ ਪਤਾ ਸਿੱਖਾਂ ਦੇ ਵੈਰੀ ਬਣ ਗਿਆ ਸਯਾਦ ਨੇ ਜੇ ਵੀ ਆਖ ਦੀ ਆ ਸਿਆਣੇ ਕੋ ਮੇਰੇ ਤਕੀਆ ਫਿਰ ਬੈਠਾ ਉਹੀ ਕੱਪੇ ਹਵਾ ਦੇਣੇ ਲਗੇ ਪੰਜਾਬੀ ਦਾ ਕਮਲਾ ਦੀ ਸੈਤਾਨੇ ਤੇ ਯਾ ਬਦਲ ਸਹੀ ਮਾਨ ਦੇ ਤੇ ਰੱਬ ਨੂੰ ਤੁਮਾ
ਸਤਿਕਾਰ ਕਰਦੇ ਹਾਂ। ਬਹੁਤ ਸਾਰੀਆਂ ਸੰਗਤਾਂ ਵੱਲੋਂ ਕੀਰਤਨ ਪੇਸ਼ ਕਰਵਾਇਆ, ਅਰਦਾਸ ਕਰਵਾਈ ਗਈ ਹੈ ਤਾਂ ਕਿ ਜੇ ਦਾਦਾ ਸਾਹਿਬ ਸਰਦਾਰ ਗੁਰਦਿਆਲ ਸਿੰਘ ਜੀ ਪਲਾ ਜੀ, ਸਰਦਾਰ ਬਲਵੰਤ ਸਿੰਘ ਜੀ ਨੇਤਰਾਂ ਜਿਹਨਾਂ ਵੱਲੋਂ ਇਹ ਸਾਰਾ ਸਮਾਗਮ ਰੱਖਿਆ ਗਿਆ ਹੈ, ਸਰਦਾਰ ਅਵਤਾਰ ਸਿੰਘ ਜੀ ਸਾਹਿਬ, ਸਰਦਾਰ ਉਜਾਗਰ ਸਿੰਘ ਸਾਹਿਬ ਜੀ, ਮੇਰੇ ਬਹੁਤ ਸਾਰੇ ਮਿੱਤਰਾਂ ਨੇ ਜੱਥੇ ਦਾ ਸਤਿਕਾਰ ਕੀਤਾ ਹੈ। ਗਿਆਨੀ ਮੋਹਨ ਸਿੰਘ ਜੀ ਖਿਆਲੀ ਸਾਹਿਬ ਔਰ ਉਹਨਾਂ ਦੇ ਸਾਰੇ ਸਾਥੀਆਂ ਵੱਲੋਂ, ਸ਼੍ਰੀ ਰਾਮ ਗਿਆਨੀ ਬਹਾਦਰ ਸਿੰਘ ਜੀ ਰੋਕ ਸਾਹਿਬ, ਉਹਨਾਂ ਦੇ ਸਾਥੀ ਵੀਰ ਬਲਵੰਤ ਸਿੰਘ ਜੀ ਰਾਣਾ, ਗਿਆਨੀ ਗੁਰਮਹਿਤ ਸਿੰਘ ਜੀ, ਸਾਰੇ ਮਿੱਤਰਾਂ ਨੇ ਬੜੀ ਗਿਣਤ ਮਾਇਆ ਅਰਦਾਸ ਕਰਵਾਈ ਹੈ। ਮੈਂ ਸਮੁੱਚੇ ਤੌਰ ਤੇ ਧੰਨਵਾਦ ਕਰਦਾ ਹਾਂ ਮੇਰਾ ਗੁਰੂ ਬਾਬਾ ਸਾਰੀਆਂ ਸੰਗਤਾਂ ਨੂੰ ਚੜ੍ਹੀ ਕਲਾ ਬਖਸ਼ੇ। ਗਿਆਨੀ ਮਨਪ੍ਰੀਤ ਸਿੰਘ ਜੀ ਜਿਹੜੇ ਖਿਆਲੀ ਸਾਹਿਬ ਦੇ ਨਾਲ ਢਾਡੇ ਤੇ ਸੰਗਤਾਂ ਦੀ ਸੇਵਾ ਕਰਦੇ ਹਨ, ਗੁਰੂ ਮਹਾਰਾਜ ਦੀ ਬੜੀ ਬਖਸ਼ਿਸ਼ ਹੈ ਇਹਨਾਂ ਜੱਥਿਆਂ ਉੱਤੇ ਇੰਗਲੈਂਡ ਦੀਆਂ ਸੰਗਤਾਂ ਨੂੰ ਕਰ ਰਹੇ ਨੇ। ਮਹਾਰਾਜ ਹੋਰ ਨਿੱਕਿਆ ਦਾਨ ਦੇਵੇ, ਇਸੇ ਤਰ੍ਹਾਂ ਦੇਸ਼ ਕੌਮ ਪੰਥ ਦੀ ਸੇਵਾ ਕਰਦੇ ਰਹਿਣ। ਮੇਰੀ ਯਾਦ ਹੈ ਰੱਬ ਸਾਹਿਬ ਬਿਲਕੁਲ ਛੋਟੀ ਉਮਰ ਅਜੇ ਦਾੜੀ ਉੱਤੇ ਰਹੀ ਸੀ ਤੇ ਪੰਜਾਬ ਦੀਆਂ ਸਟੇਜਾਂ ਉੱਤੇ ਬਹੁਤ ਵਾਰ ਇਹ ਆਪਣੇ ਪਿਤਾ ਜੀ ਦੇ ਨਾਲ ਕੀਰਤਨ ਕਰਿਆ ਕਰਦੇ ਸਨ, ਇਹਨਾਂ ਦੇ ਦਰਸ਼ਨ ਹੁੰਦੇ ਸੀ। ਬਹੁਤ 25-30 ਸਾਲ ਬਾਅਦ ਜਿਹੜੇ ਫਿਰ ਅਸੀਂ ਮਿਲੇ ਹਾਂ, ਮੈਂ ਪਹਿਲੇ ਪਹਿਚਾਣ ਹੀ ਨਹੀਂ ਸਕਿਆ ਕਿ ਇਹਨਾਂ ਦਾ ਤਖਲਸ ਇੰਨਾ ਵੱਧ ਗਿਆ ਹੈ। ਇਹ ਨਵੇਂ ਜ਼ਮਾਨੇ ਦਾ ਤਖਲਸ ਹੈ ਰੋਬਰਟ, ਦੇਖੋ ਅੱਗੇ ਉਹ ਵੀ ਤਨਾਕਤ ਹੈ ਸੀ ਜਦੋਂ ਇੱਥੇ ਨਾ ਕੋਈ ਮੋਟਰ, ਨਾ ਕਾਰ, ਨਾ ਸਾਈਕਲ, ਨਾ ਹਵਾਈ ਜਹਾਜ਼, ਕੋਈ ਸਵਾਰੀ ਨਹੀਂ ਸੀ ਹੁੰਦੀ ਤੇ ਲੋਕੀ ਵੀਹ ਕੋ ਪੈਦਲ ਤੁਰਦੇ ਹੁੰਦੇ ਸੀ। ਹੁਣ ਤਾਂ ਜੰਗਲ ਮਾਣੀ ਵੀ ਜਾਣਾ ਹੁੰਦੇ ਕਹਿੰਦੇ ਰਸ਼ਾ ਲੈ ਲਓ। ਇਹ ਸਾਇੰਸ ਨੇ ਤਰੱਕੀ ਕੀਤੀ, ਕਿਤੇ ਸਾਈਕਲ ਬਣ ਗਏ, ਮੋਟਰਸਾਈਕਲ ਬਣ ਗਏ, ਬੱਸਾਂ ਬਣ ਗਈਆਂ, ਕਾਰਾਂ ਬਣ ਗਈਆਂ, ਹਵਾਈ ਜਹਾਜ਼ ਬਣ ਗਏ, ਹੁਣ ਹਵਾਈ ਜਹਾਜ਼ ਵੀ ਪੁਰਾਣੇ ਹੋ ਗਏ, ਹੁਣ ਰੋਬੋਟ ਬਣ ਗਏ। ਮੈਨੂੰ ਯਾਦ ਹੈ ਸਭ ਤੋਂ ਪਹਿਲਾਂ ਰੋਬੋਟ 1957 ਵਿੱਚ ਛੱਡਿਆ ਰਸ਼ੀਆ ਨੇ, 1 ਘੰਟਾ 43 ਮਿੰਟ ਵਿੱਚੋਂ ਪ੍ਰਿਥਵੀ ਦਾ ਚੱਕਰ ਕੱਢ ਕੇ ਆਇਆ। ਮਗਰੋਂ ਅਮਰੀਕਾ ਨੇ ਛੱਡਿਆ, ਉਹ 80 ਮਿੰਟਾਂ ਵਿੱਚ ਧਰਤੀ ਦਾ ਚੱਕਰ ਕੱਟ ਆਇਆ। ਫਿਰ ਰਸ਼ੀਆ ਨੇ ਇੱਕ ਹੋਰ ਤਜਰਬਾ ਕੀਤਾ, ਇੱਕ ਕੁੱਤੀ ਭੇਜੀ ਪੁਲਾੜ 'ਚ ਵੀ ਜੇ ਕੁੱਤੀ ਜਿਉਂਦੀ ਆ ਗਈ ਤਾਂ ਮੁੜ ਕੇ ਮਨੁੱਖ ਭੇਜਾਂਗੇ। ਉਸ ਦਿਨ ਹੁਸ਼ਿਆਰਪੁਰ ਵਿੱਚ ਢਾਡੀ ਇੱਕ ਕਵੀ ਦਰਬਾਰ ਸੀ ਤੇ ਮੈਨੂੰ ਯਾਦ ਹੈ ਕਿ ਕਵੀ ਨੇ ਕਵਿਤਾ ਪੜ੍ਹੀ ਕਿ 20ਵੀਂ ਸਦੀ ਦਾ ਚੱਲਿਆ ਦੌਰ ਐਸਾ, ਦੁਨੀਆ ਫੈਲ ਰਹੀ ਹੈ ਨਾਲੇ ਸ਼ੌਂਕ ਰਹੀ, ਹਰ ਇੱਕ ਕੌਮ ਆਜ਼ਾਦੀ ਦੀ ਦੌੜ ਅੰਦਰ ਅੱਗੇ ਵੱਧ ਰਹੀ ਹੈ ਨਾਲੇ ਹੌਂਕ ਰਹੀ ਹੈ, ਔਰ ਨਾਲੇ ਜਾਈਏ ਸਾਇੰਸ ਦੇ ਕਰਤਵਾਂ ਤੋਂ ਦੁਨੀਆ ਫਰਸ਼ ਨੂੰ ਅਰਸ਼ ਵੱਲ ਝੌਂਕ ਰਹੀ ਹੈ। ਆ ਜਿੱਥੇ ਚੰਨ ਦੀ ਮਾਂ ਚਰਖਾ ਕੱਤਦੀ ਸੀ ਕੁੱਤੀ ਮੂਸੀ ਅੱਜ ਉੱਥੇ ਭੌਂਕ ਰਹੀ। ਮਗਰੋਂ ਇੱਕ ਮਨੁੱਖ ਜਿਸਦਾ ਨਾਮ ਯੋਰੀ ਕੈਗਰੀਨ ਸੀ, ਉਹ ਪੁਲਾੜ ਵਿੱਚ ਗਿਆ। ਜਦੋਂ ਨਿੱਕੇ ਨਿੱਕੇ ਬੱਚੇ ਮਾਂ ਦੀ ਗੋਦੀ ਚ ਬਹਿੰਦੇ ਨੇ ਕਹਿੰਦੇ ਦੀਦੀ ਆ ਚੰਦ ਮਾਮਾ, ਇਹਨੂੰ ਮਾਮਾ ਕਹਿੰਦੇ ਸੀ ਲੋਕ। ਮੈਂ ਹੱਸਿਆ ਦੱਸਿਆ ਸਾਡੇ ਦਾਦੇ ਦਾ ਵੀ ਮਾਮਾ, ਸਾਡੇ ਪਿਓ ਦਾ ਵੀ ਮਾਮਾ, ਸਾਡਾ ਵੀ ਮਾਮਾ, ਗਾਂ ਸਾਡੇ ਨਿਆਣਿਆਂ ਦਾ ਵੀ ਮਾਮਾ, ਇਹਦੀ ਸਾਰੀ ਉਮਰ ਮਾਮਾ ਹੀ ਰਹਿਣਾ ਸੀ। ਪਰ ਇਹ ਰਾਜ ਸਾਹਿਬ ਦੀ ਕਿਰਪਾ ਹੈ, ਫਿਰ ਜਾਣ ਦੇ ਮਿਲ ਕੇ ਆਏ ਨਾ ਮਾਮੇ ਨੂੰ ਜਾ ਰਿਹਾ ਕਿਰਪਾ ਸਾਰੀ ਰਾਤ ਮਸਾਬ ਦੀ।
ਕਹਿੰਦਾ ਲਿਫਟ ਠੀਕ ਲਾਹੌਰ ਦੇ ਨਾਮ ਨੂੰ ਲੈ ਕੇ ਕਾਲੀ ਚੱਕਣ ਬਹੁਤਾ ਸਿੰਘ ਕੁਝ ਰਾਈ ਆਏ ਨਾਲੇ ਕਹਿੰਦਾ ਕਿ ਆਹ ਚਿੱਠੀ ਕਾਹਦੇ ਨਾਮ ਦੇ ਸੁੰਦਰ ਦੇ ਰਿਹਾ ਤੇ ਆਹ ਬਹੁਤਾ ਸਿੰਘ ਕਿਉਂ
ਕੁਝ ਹੋਰ ਦਿਨਾਂ ਵੱਲੋਂ ਢਾਡੀ ਜੱਥੇ ਦਾ ਸਤਿਕਾਰ ਕੀਤਾ ਗਿਆ ਹੈ। ਸਰਦਾਰ ਉਜਾਗਰ ਸਿੰਘ ਜੀ ਹੋਰ ਮਾਇਆ ਭੇਟਾ ਕਰ ਰਹੇ ਨੇ। ਸਾਡੇ ਸਤਿਕਾਰਯੋਗ ਮਹਾਨ ਵਿਦਵਾਨ ਗਿਆਨੀ ਨਿਰੰਜਨ ਸਿੰਘ ਜੀ ਦਰਗਰ ਸਾਹਿਬ ਜੱਥੇ ਮਸ਼ੀਰ ਪਾ ਦੇ ਰਹੇ ਹਨ। ਮਹਾਰਾਜ ਦੇ ਵਜ਼ੀਰ ਨੇ ਮਹਾਂਪੁਰਖਾਂ ਦੀਆਂ ਸ਼ੀਸ਼ਾਂ ਲੋਕ ਔਰ ਪ੍ਰਲੋਕ ਵਿੱਚ ਸਹਾਈ ਹੋਇਆ ਕੱਢੀਆਂ ਨੇ। ਮੈਂ ਸਮੁੱਚੇ ਤੌਰ ਤੇ ਸਾਰੇ ਵੀਰਾਂ ਤੇ ਭੈਣਾਂ ਦਾ ਧੰਨਵਾਦੀ ਹਾਂ। ਗੁਰੂ ਪਾਤਸ਼ਾਹ ਚੜ੍ਹਦੀ ਕਲਾ ਬਖਸ਼ ਦੇਵਨ ਰਾਜ ਖਾਲਸੇ ਕਰਨ ਵਿੱਚ ਪੰਜਾਬ ਦੇ ਯੁੱਗ ਯੁੱਗ ਕਾਇਮ ਰਹੇਗੀ ਸਿੰਘਾਂ ਦੀ ਸਰਦਾਰੀ। ਇਹਦੇ ਵਿੱਚ ਵੀ ਇਹ ਕਾਰਜਕ੍ਰਮ ਕਹੀ ਨੇ ਭਾਈ ਸਮਾਪਤ ਹੋਣ ਵਾਲਾ ਹੈ। ਸਾਨੇ 84 ਚ ਦਰਬਾਰ ਸਾਹਿਬ ਤੇ ਹਮਲਾ ਹੋਇਆ। ਸਾਡੇ ਮਹਾਨ ਵਿਦਵਾਨ ਗਿਆਨੀ ਗੁਰਬਚਨ ਸਿੰਘ ਜੀ ਮਹਾਰਾਜ ਦੇ ਜ਼ਮੀਨ ਸਤਿਗੁਰ ਸੱਚੇ ਪਾਤਸ਼ਾਹ ਦੇ ਅਨੰਦ ਸੇਵਾਦਾਰ ਇਹਦੀ ਕਿੱਥੇ ਮਸ਼ੀਨ ਬਾਤ ਦੇ ਰਹੇ ਹਨ, ਬੇਅੰਤ ਮਾਇਆ ਭੇਟਾ ਕਰ ਰਹੇ ਹਨ। ਗੁਰੂ ਪਾਤਸ਼ਾਹ ਚੜ੍ਹਦੀ ਕਲਾ ਬਖਸ਼ 4 ਜੁਲਾਈ ਨੂੰ ਇੱਕ ਹਵਾਈ ਜਹਾਜ਼ ਕਸ਼ਮੀਰ ਤੋਂ ਗਿਆ। ਜਾਣਾ ਤਾਂ ਵੀ ਦਿੱਲੀ ਸੀ। ਉਹਦੇ ਵਿੱਚ 2 ਨੌਜਵਾਨ ਮਨ ਚਲੇ ਸਿੱਖ ਚੜ੍ਹ ਗਏ। ਉਹਨਾਂ ਦੇ ਕੋਲ ਕੋਈ ਹਥਿਆਰ ਤਾਂ ਹੈ ਨਹੀਂ ਸੀ। 2 ਦਿਨ ਅਮਰੂਦ ਤੋੜ ਕੇ ਉਹਨਾਂ ਰੁਮਾਲ ਚ ਲਪੇਟ ਲਏ ਤੇ ਜਾ ਕੇ ਹਵਾਈ ਜਹਾਜ਼ ਦੇ ਕਰਕਣ ਫੜ ਲਿਆ। ਬਾਂ ਕਹਿਣ ਲੱਗਾ ਹੁਣੇ ਜਹਾਜ਼ ਲਾਹੌਰ ਨੂੰ ਮੋੜ। ਕਹਿਣ ਲੱਗਾ ਜੇ ਕਿਸੇ ਨੇ ਰਵਾਬ ਪਾਇਆ ਮਾਰ ਕੇ ਬੰਦ ਜਹਾਜ਼ ਤਬਾਹ ਕਰ ਦਿਆਂਗੇ। ਤੇ ਕੋਲ ਅਮਰੂਦ ਰੁਮਾਲ ਚ ਅਮਰੂਦ ਲਪੇਟੇ, ਕੋਈ ਹਥਿਆਰ ਵੀ ਨਾ। ਤੇ ਲੋਕੀ ਸਾਰੇ ਡਰ ਗਏ। ਕਰਕਣ ਨੇ ਜਹਾਜ਼ ਲਾਹੌਰ ਨੂੰ ਮੋੜ ਲਿਆ। ਜਿੰਨੇ ਮੁਸਾਫਰ ਬੈਠੇ ਨੇ ਸਭ ਪਸੈਂਜਰ ਨਾਰਾ ਲਾਓ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਮਾਰੇ ਜਦੋਂ ਸਾਹਮਣੇ ਮੌਤ ਦਿਸਦੇ ਹੋਏ ਨਾ, ਉਹ ਫਿਰ ਜਿੰਨੇ ਪਸੈਂਜਰ ਸੀ ਨਾ ਜਹਾਜ਼ ਵਿੱਚ ਸਾਰੇ ਆਖੀ ਕਹਿੰਦੇ ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਉਹਨਾਂ ਪੌਣਾ ਘੰਟਾ ਆਕਾਸ਼ ਵਿੱਚ ਹੀ ਖਾਲਸਾ ਨੂੰ ਬਣਾ ਛੱਡਿਆ। ਗੋਤਾ ਸਿੰਘ ਤੇ ਗਰਜਾ ਸਿੰਘ ਨੇ 3 ਮਹੀਨੇ ਰਾਜ ਕੀਤਾ। ਮਸੂਲ ਨੇ ਕਿਹਾ ਹੈ ਲਾਹੌਰ ਦੇ ਨਵਾਬ ਨੂੰ ਚਿੱਠੀ ਲਿਖੀ, ਕਹਿੰਦੇ ਓਏ ਮੇਰਾ ਨਾਂ ਹੈ ਗਈ ਸਿੰਘ ਗੋਤਾ। ਉਹ ਚਿੱਠੀ ਗਿਆਨ ਗਿਆਨ ਸਿੰਘ ਨੇ ਲਿਖੀ ਪੰਚ ਪ੍ਰਕਾਸ਼ ਵਿੱਚ। ਕਹਿੰਦੇ ਮੇਰਾ ਨਾਂ ਹੈਗਾ ਸਿੰਘ ਗੋਤਾ, ਮੇਰੇ ਹੱਥ ਵਿੱਚ ਸੋਟਾ ਮੋਟਾ, ਮੈਂ ਰਾਹ ਦੇ ਵਿੱਚ ਖੜੋਤਾ, ਮੈਂ ਆਨਾ ਲੈਂਦਾ ਹੀ ਗੱਡਾ ਤੇ ਪੈਸਾ ਲੈਂਦਾ ਹੀ ਖੋਤਾ। ਤੇ ਥੱਲੇ ਇੱਕ ਲਾਈਨ ਲਿਖੀ ਖਾਨ ਬਹਾਦਰ ਜਿਕਰੀਆ ਖਾਨ ਦੀ ਭੈਣ ਦਾ ਨਾਂ ਸੀ ਖਾਨੋ। ਥੱਲੀ ਉਹਨੇ ਸੱਤਿਆ ਝੱਟ ਜਲਾ ਦੀ ਖੜਕਾਈ ਕੱਲੀ। ਕਹਿੰਦਾ ਸੁਣੀਆਂ ਗੱਲ ਸੋਈਦਾਰ, ਅੱਜ ਗੱਲ ਹੋਈ ਪਬੰਦੀ, 2 ਸਿੱਖ ਬੜੇ ਮਰਦੂਦ ਨੇ, ਉਹਨਾਂ ਸੜਕ ਹੈ ਮੰਨੀ, ਉਹ ਖੜੇ ਮਸੂਲ ਉਬਰਾਮ ਦੇ, ਉਹਨਾਂ ਜਨਤਾ ਥੱਲੀ ਜਾ ਲੈ ਜਾ ਫੌਜਾਂ ਚਾੜ ਕੇ ਪਾਵੋ ਤਰ ਥੱਲੀ, ਫਿਰ ਟੁਕੜੇ ਟੁਕੜੇ ਕਰ ਦਿਓ ਰੰਗ ਪਾਵੋ ਜਲੀ, ਜਿਵੇਂ ਪੇਂਡੂ ਮੁੰਡੇ ਭੋ ਦੇ ਮੱਕੀ ਦੀ ਛਲੀ। ਵੀ ਦੂਸਰੇ ਵਿੱਚ ਆ ਕੇ ਲਾਹੌਰ ਦੇ ਨਵਾਬ ਨੇ 100 ਜਵਾਨ ਚੜ੍ਹਾਇਆ ਲੜੀ। ਉਹਨੇ ਆਖਿਆ ਮੈਨੂੰ ਮਨਜ਼ੂਰ ਹੈ। ਉਹਨੇ 40 ਕਬੂਲ ਕੀਤਾ ਤੇ 4 ਮੁਗਲ ਸਿਪਾਹੀ ਚੋਣਵੇਂ ਖੜੇ ਸਿੰਘਾਂ ਨੇ ਫਿਰ ਪਿੱਠਾਂ ਤੋੜ ਲਈਆਂ। ਬੋਤਾ ਤੇ ਕਹਿੰਦਾ ਗਰਦਾ ਸਿੰਘ ਪਿਛਲੇ ਪਾਸੇ ਮਾਰ ਨਾ ਆਵੇ ਤੇ ਵੇਖ ਮੇਰੇ ਹੱਥ ਫੇਰ। ਜਿਹਨੇ ਫਿਰ ਖੇਤਾਂ ਚ ਜੱਟ ਝੋਨਾ ਝਾੜਦੇ ਨੇ ਲੱਗੀ ਦਾਨ ਵਰਨ, 5 ਮਿੰਟਾਂ ਚ 4 ਕਬੂਲ ਮਾਰ ਲਏ। ਕਹਿੰਦੇ ਲੈ ਹੁਣ 8 ਨੌਜਵਾਨ ਕੱਢ। ਉਹਨੇ 8 ਕੱਢੇ, ਸਿੰਘਾਂ ਨੇ ਉਹ ਵੀ ਮਾਰ ਲਏ। ਕਹਿੰਦੇ ਹੋਰ 10 ਕੱਢ, ਉਹਨੇ ਉਹ ਵੀ ਮਾਰ ਲਏ। ਗੱਲ ਲੰਬੀ ਨਾ ਕਰਾਂ, 3 ਮੁਗਲ ਸਿਪਾਹੀ ਇਹਨਾਂ 2 ਨੌਜਵਾਨਾਂ ਨੇ ਜਦੋਂ ਮਾਰ ਲਏ ਤੇ ਬਾਕੀ ਰਹਿ ਗਏ 70। ਉਹ ਸਾਰੇ ਕਹਿਣ ਲੱਗੇ ਫੌਜਦਾਰ ਨੂੰ, ਜਨਾਬ ਨੂੰ ਸਾਰਿਆਂ ਨੂੰ ਮਰਵਾ ਕੇ ਛੱਡੋਗੇ, ਇਹ ਸਿੱਖ ਨਹੀਂ ਇਸ ਤਰ੍ਹਾਂ ਕਾਬੂ ਹੋਣੇ, ਸਾਰੇ ਰਾਜ ਕੇ ਗੱਲ ਪੈ ਜਾਓ। ਭਈ ਇੱਕ ਪਾਸੇ ਕਰਦੀ ਕਰਦੇ 2 ਨੌਜਵਾਨ, ਦੂਜੇ ਪਾਸੇ 70 ਮੁਗਲ ਸਿਪਾਹੀ ਇੱਕ ਮੈਦਾਨ ਵਿੱਚ
ਉੱਥੇ ਚਾਰ ਫੇਰ ਮੁਗਲਾਂ ਨੇ ਕੇਕਾਂ ਛਕਾਈਆਂ।
ਜਿਵੇਂ ਆਤਿਸ਼ਬਾਜ਼ੀ ਚੱਲਦੀ ਫੁੱਲ ਝੜੀਆਂ ਲਾਈਆਂ ਉੱਥੇ ਰੰਗ ਚ ਮੋਥਾਂ ਨਿਕਲੀਆਂ ਇਉਂ ਗਈ ਦਿਖਾਈਆਂ ਜਿਵੇਂ ਖਸ ਖਸ ਪਾ ਕੇ ਰਗੜ ਦੇ ਟੂਟੇ ਛਡਾਈਆਂ ਉੱਥੇ ਚਾਰ ਚਿਹਰੇ ਮੋਹਰਾਂ ਨੇ ਇਉਂ ਜਲਦੀਆਂ ਪਾਈਆਂ ਜਿਵੇਂ ਰਾਂਝੇ ਨੂੰ ਪਰਚਾਉਂਦੀਆਂ ਸਖੀਆਂ ਭਰਜਾਈਆਂ ਉੱਥੇ ਗੋਤਾ ਸਿੰਘ ਨੂੰ ਘੇਰਿਆ ਇਉਂ ਆਣ ਕਸਾਈਆਂ ਜਿਵੇਂ ਮਿਰਗਾ ਘੇਰਿਆ ਜੰਡ ਹੇਠ ਸਹਿਮਾਂ ਦੇ ਭਾਈਆਂ ਸਿੰਘ ਹੱਸ ਸ਼ਹੀਦੀਆਂ ਪਾ ਗਏ ਉਹਨਾਂ ਫਤਿਹ ਵਜਾਈਆਂ ਇਹ ਵਾਰਾਂ ਤਾਹੀਓ ਦਿਨ ਭਰਾ ਢਾਡੀਆਂ ਨੇ ਗਾਈਆਂ ਇਹ ਵਾਰਾਂ ਤਾਹੀਓ ਦਿਨ ਭਰਾ ਢਾਡੀਆਂ ਨੇ ਗਾਈਆਂ ਸੂਰਮੇ ਜਾਵੇ ਸ਼ਹਾਦਤ ਪੀ ਗਏ ਜਦੋਂ ਤੱਕ ਦੁਨੀਆਂ ਰਹੇਗੀ ਲੋਕ ਉਹਨਾਂ ਦੀਆਂ ਵਾਰਾਂ ਗਾਉਂਦੇ ਰਹਿਣਗੇ ਉਹਨਾਂ ਯੋਧਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰੋ ਇੱਕ ਵਾਰੀ ਸਾਰੇ ਖੱਸ ਕੇ ਆਖੋ ਸਤਿਨਾਮ ਅੰਤ ਵਿੱਚ ਮੈਂ ਪ੍ਰਧਾਨ ਸਾਹਿਬ ਸਕੱਤਰ ਸਾਹਿਬ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਾਹਰੋਂ ਆਈਆਂ ਸੰਗਤਾਂ ਦਾ ਸਰਦਾਰ ਗੁਰਦਿਆਲ ਸਿੰਘ ਦੀ ਪਲਾਹੀ ਸਰਦਾਰ ਬਮਨ ਸਿੰਘ ਦੀ ਲਿਕਰਾਂ ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਵਧਾਈ ਦੇਣਾ ਹੈ ਇਸ ਪਰਿਵਾਰ ਨੂੰ ਜਿਨ੍ਹਾਂ ਨੇ ਕਾਕਾ ਗੁਰਪ੍ਰੀਤ ਸਿੰਘ ਦੇ ਜਨਮ ਦੀ ਖੁਸ਼ੀ ਵਿੱਚ ਇਹ ਸ਼ਾਨਦਾਰ ਢਾਡੀ ਦਰਬਾਰ ਕੀਤਾ ਹੈ ਅਰਦਾਸ ਕਰਦੇ ਹਾਂ ਮਹਾਰਾਜ ਇਸ ਬੱਚੇ ਦੀ ਵੱਡੀ ਉਮਰ ਕਰੇ ਤੇ ਸਤਿਗੁਰੂ ਤਾਨਾ ਸਰਕਾਰ ਸਿੱਖੀ ਦਾਨ ਬਖਸ਼ੇ ਇਹਨਾਂ ਕੁਝ ਕਹਿੰਦਾ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਉਹ ਇੱਕ ਪ੍ਰਚਾਰਕ ਸਾਡੇ ਨਾਲ ਬੜਾ ਜੋਸ਼ ਵਿੱਚ ਆ ਕੇ ਲੈਕਚਰ ਦਿੰਦਾ ਰਿਹਾ ਸਾਰੀ ਸੰਗਤ ਉੱਠ ਕੇ ਹੌਲੀ ਹੌਲੀ ਕੰਬਦੀ ਗਈ ਤੇ ਦੋ ਨੌਜਵਾਨ ਬੈਠੇ ਰਹੇ ਉਹਨਾਂ ਨੂੰ ਕਹਿੰਦਾ ਮਿੱਤਰੋ ਮੈਂ ਤੁਹਾਡਾ ਬੜਾ ਧੰਨਵਾਦ ਕਰਦਾ ਤੁਸੀਂ ਬੜੇ ਪਿਆਰ ਨਾਲ ਸੁਣਿਆ ਉਹ ਕਹਿੰਦਾ ਭਰਾਵਾ ਸੁਣਨਾ ਕੀ ਅਸੀਂ ਦੇਖ ਕਰਕੇ ਬੈਠੇ ਹਾਂ ਤੇ ਲੈਕਚਰ ਖਤਮ ਕਰ ਤੁਸੀਂ ਦਰੀਆਂ ਚੱਕ ਲਈਏ ਸੋ ਗੱਲ ਇਹ ਭਾਈ ਜਿਹੜੇ ਕਾਲੇ ਕਾਲੇ ਸੱਜਣ ਸੀ ਇੱਕ ਢਾਡੀ ਦਾ ਥਾਂ ਦੂਜਾ ਲੱਗਾ ਤੀਜਾ ਲੱਗਾ ਆਖਰ ਦਾ ਹੀ ਟਾਈਮ ਹੁਣ 11 ਵੱਜ ਗਏ ਨੇ ਤੇ ਕੱਲ ਨੂੰ ਵਰਤ ਗਏ ਹੈ ਇਸ ਲਈ ਅੰਤ ਮੇਰੇ ਉੱਤੇ ਫਿਰ ਸੰਗਤਾਂ ਨੇ ਆਪੋ ਆਪਣੇ ਕੰਮਾਂ 'ਤੇ ਵੀ ਜਾਣਾ ਹੈ ਤੋ ਇਹ ਮੇਰੇ ਸਾਥੀ ਸਰਦਾਰ ਮਨਜੀਤ ਸਿੰਘ ਜੀ ਲੈਸਟਰ ਰਹਿੰਦੇ ਹਨ ਇਹ ਸਾਡੇ ਸੰਗੀ ਮਾਸਟਰ ਭਾਈ ਭਗਤ ਸਿੰਘ ਜੀ ਇਹ ਲਿੰਕਨ ਸੁਪਾ ਰਹਿੰਦੇ ਨੇ ਇੱਧਰ ਭਾਈ ਰਸ਼ਪਾਲ ਸਿੰਘ ਜੀ ਵੀ ਲੈਸਟਰ ਵਿੱਚ ਰਹਿੰਦੇ ਨੇ ਕਿਉਂਕਿ ਆਪ ਜਾਣਦੇ ਹੋ ਕਿ ਮੈਂ ਇੰਡੀਆ ਤੋਂ ਆਪਣਾ ਢਾਡੀ ਲਿਖਾ ਨਹੀਂ ਲਿਆ ਸਕਿਆ ਕਈ ਵਾਰ ਆਪਣੇ ਬੱਚਿਆਂ ਨੂੰ ਮਿਲਣ ਵਾਸਤੇ ਆਇਆ ਸਾਂ ਇਹਨਾਂ ਨਾਲ ਮੇਰਾ ਬੜਾ ਪਿਆਰ ਹੈ ਸਰਦਾਰ ਮਨਜੀਤ ਸਿੰਘ ਰਾਣਾ ਦਾ ਪਿੰਡ ਪੁਰਾਣੀ ਹੱਦਰੇ ਜਲੰਧਰ 'ਚ ਉੱਥੇ ਇੰਡੀਆ ਵਿੱਚ ਵੀ ਆਪਸ ਵਿੱਚ ਅਸੀਂ ਮਿਲਦੇ ਜੁਲਦੇ ਸਾਂ ਇਹਨਾਂ ਵੀਰਾਂ ਨੇ ਕੁਝ ਸਮਾਂ ਮੇਰਾ ਸਾਥ ਦਿੱਤਾ ਹੈ ਤੋ ਬਾਕੀ ਜੋ ਸਮਾਂ ਹੈ ਇੱਕ ਮਹੀਨਾ ਦੋ ਮਹੀਨੇ ਇਸੇ ਤਰ੍ਹਾਂ ਦੀ ਦਰਸ਼ਨ ਕਰਾਂਗੇ ਅੰਤ ਵਿੱਚ ਮੈਂ ਸਾਰੀਆਂ ਸੰਗਤਾਂ ਨੂੰ ਵੱਜ ਵੱਜ ਕੇ ਰੂਹ ਫਤਿਹ ਬੁਲਾਉਂਦਾ ਹਾਂ ਆਓ ਸਾਰੀ ਸੰਗਤ ਗੱਜ ਬੋਲੋ ਵਾਹਿਗੁਰੂ।